सच कहा दर्शकों, मैं मुमता मदान थोड़ा सारे का स्वागत कर दिया एक बार फिर तो इस खास प्रोग्राम विच। दर्शकों अज दे शो विच एक बार फिर तो साडे नाल मौजूद ने स्टडी वर्ल्ड तो मनीष गुप्ता जी जो सानू गाइड करनगे स्टूडेंट वीजा बारे, ते आओ फिर उन्हां तो ये जानकारी लैने। मनीष जी सत श्री अकाल, स्वागत है शो विच। थैंक यू जी। सर अज की जी असी गल करना चाहते हैं वह हैगी कैनेडा बारे, और मैं तुम्हें पूछना यह चाहती सी सब तो पहले कि जिदा बच्चे वीजा अपलाई करते हैं अपरूवल्स भी आदि ने और वीजा रिफ्यूज भी होंगे ने, रिफ्यूजल्स पिछे कारण की होंगे? देखो सब तो मेन गल जिहड़ा कारण रिफ्यूजल दा जिहड़ा कैनेडियन एम्बेसी दा हैगा वह है कोर्स रेजिडेंसी। ये बच्चे अप्लाई करते हैं कोर्स अप्लाई करते हैं, कोर्स रेजिडेंट नहीं होंदा। भी नॉन मेडिकल दा बच्चा जी होस्पिटैलिटी दा कोर्स अप्लाई कर देता है, आर्ट्स दा बिजनेस दा कोर्स अप्लाई कर देता है, भी एजेंट तक्का करते हैं, भी उहदे विच रिसर्च नहीं करते, ये नहीं देखते भी बच्चे ने किहड़े सब्जेक्ट पढ़े ने, भी उहनां विच नंबर किवें ने। हुण किसी दे फिजिक कैमिस्ट्री मैथ किसी ने पढ़ी है तो उहदे फिजिक्स नंबर घट ने तो उहनूं इंजीनियरिंग दा कोर्स दे रहे ने, तो उहनूं कित्थों वीजा आ जाएगा? उहदा भी वीजा ऑफिसर ने यह देखना है भी जिहड़ा अगे कोर्स पढ़न जा रहा है उहदा रेजिडेंसी आप जिहड़ी पुरानी पढ़ाई की है तो उहदे विच उन्ना क सॉलिड फाउंडेशन हैगी है भी वह अगला कोर्स कर सके, भी उहदा रेजिडेंसी होनी चाहिए है। भी हुण तुसीं अगर कोई आर्ट्स दा बच्चा जिवें लाइक इररेलीवेंट कोर्स अपलाई कर रहा है, या तो उहनूं एक्सप्लेनेशन दिओ भी क्यों करना चाहुंदा है, नहीं तो फिर वह रेलीवेंट क्लीयर कट जिहा रेलीवेंट होना चाहिए है। भी ज़्यादातर केसिस इस कारण होंदे ने। दूसरा कारण आंदा है कोर्स प्रोग्रेशन का जी, भी बच्चे अपलाई करते हैं भी जिवें प्लस टू वाला डिप्लोमा कर रहा है चलो ठीक है, हुण बैचलर वाला भी डिप्लोमा कर रहे हैं, मास्टर वाला बच्चा भी डिप्लोमा अप्लाई कर रहे हैं, भी कोर्स प्रोग्रेशन तो हो नहीं रही। ये एग्जाम्पल जिवें तुसीं जाके देख लो भी अगर किसी ने बी एस सी नर्सिंग की हुई है तो वह हुण जी एन एम पढ़न जा रहा है फॉर एग्जाम्पल, भी एवें एग्जाम्पल सोच के देख लो भी वह तो पॉसिबल नहीं ना है, उन्होंने अगे फरदर पढ़ाई करनी जरूरी है। भी अगर तुसीं ग्रैजुएशन की हुई है तो बनता भी पोस्ट ग्रैजुएशन सर्टिफिकेट या पोस्ट ग्रैजुएशन डिप्लोमा करो या तुसीं मास्टर अप्लाई करो, उस कोर्स प्रोग्रेशन बनती है। भी तुसीं बी बी ए की हुई है उसका पोस्ट ग्रेजुएशन डिप्लोमा इन बिजनेस मैनेजमेंट तुम पढ़न जा रहे हो, एम बी ए पढ़न जा रहे हो, समझ आती है। हूँ तुम बी बी ए करने तो बाद अगर डिप्लोमा ऑफ बिजनेस कर जा रहे हो तो वीजा कितों आ जाएगा, तो भी रिजेक्ट होएगा ही होएगा। फिर तीसरी गल आ जाती है स्टेटमेंट ऑफ परपज, भी स्टेटमेंट ऑफ परपज़ ज़्यादातर कंपनीज नहीं लगातियाँ, मेहनत नहीं करदियाँ, टाइम नहीं लगातियाँ बच्चों से। भी ये चीज़ जरूरी है भी स्टेटमेंट ऑफ परपज़ भी जिते थोड़े कितने गैप हैगा, कितने वर्क एक्सपीरियंस तुम है दिखा रहे हो या कितने होर कुछ पढ़ाई करके छड़िया हो या कितने कितने कोई होर गैप पै गया, भी तुम वो एक्सप्लेन करो पॉइंट बाय पॉइंट भी ये मैं पढ़ाई च नंबर घट क्यों ने या मेरे बैंड घट क्यों ने या फिर मेरे पढ़ाई जरा वर्क एक्सपीरियंस है ये मैं क्यों किया, तो हूँ मैं अगर फरदर पढ़ाई क्यों करना चाहता, सारी चीज़ा स्टेटमेंट ऑफ परपज़ आ जाती है। तो इस अलावा जे प्लग्स करने होंगे ने गैप, जो वर्क एक्सपीरियंस के कोई गैप है कोई पढ़ाई बिच छड़ी हुई है या कुछ भी है उन्होंने गैप में प्लग करना जरूरी है, भी सारी चीज़ों एक्सप्लेनेशन के नाल या कोई जिमें डॉक्यूमेंटेशन के नाल भी तुसी अगर तो तुसी वर्क एक्सपीरियंस दिखा रहे हो तो भी ठीक है, तुसी तुसी दिखाता भी वर्क एक्सपीरियंस लैटर दिखाता ना तुसी अकाउंट से सैलरी दिखा दो अगर दिखा सकते हो, तो अगर नहीं अकाउंट से सैलरी आती कोई दिक्कत आ दिखा दें, अटेंडेंस रिकॉर्ड दिखा दो, सैलरी स्लिप्स दिखा दो, कोई आई डी प्रूफ आपका दिखा दो भी आई डी प्रूफ उन्होंने कोई मिले हुआ वो फोटो कॉपी दिखा दो, कुछ तो तुम दिखाओ आपकी ना कोई उत्तर फोटो खिंच के लगाओ भी हाँ जी ये तुम इतने काम कर रहे हो प्रॉपरली, ठीक है ना, कोई पर्टिकुलर जगह च यूनिफॉर्म होंगी कई बार बंदे की वो तुम फोटो दिखा सकते हो, भी सिर्फ ये नहीं है भी अकाउंट से सैलरी आनी चाहिए है भी तुम वैसे भी दिखा सकते हो, वो कोई दिक्कत नहीं आती। तो मेन लाइक जे लाइक कारण जे रीसेंटली देखने को मिले ने भी वो बैंड के कारण भी है, अगर तुम दो साढ़े पांच है तो अटेंडेंस परसेंटेज वधी है तुहाड़ा गैप जमी नहीं है फिर तो तुम्हें वीजा दे देंगे, नहीं तो अगर रीडिंग राइटिंग दो साढ़े पांच बैंड है तो वीजा सक्सैस रेट बहुत घट आया, एक साढ़े पांच ने तो कोई दिक्कत नहीं हैगी जी, छे ओवरऑल एक साढ़े पांच है तो तुम्हें वीजा दे रही है वैसी, बट अदरवाइज कई बार प्रोफाइल बहुत वधिया होंगी है लेकिन बैंड दो साढ़े पांच रह जाते हैं वो भी वीजा के दिक्कत दे रहे हैं इस टाइम जी। बिल्कुल सर, जिस बच्चे ने अपलाई करना उसका एको मोटिव होता है कि मेरा वीजा आ जाए, वीजा रेट नू इनक्रीज करने किस तरीके नाल बच्चे नू अप्लाई करना चाहिए? देखो सब तो पहले तो बच्चा ये देखे भी उहदे जिहड़ी पढ़ाई कीती है जिवें फॉर एग्जाम्पल प्लस टू कीती है बच्चे ने, भी प्लस टू दे विच किहड़े सब्जेक्ट पढ़े ने ते उहदे विच नंबर जिहड़े सीगे सब तो वध किहड़े सब्जेक्ट नंबर ने, फॉर एग्जाम्पल कई बार बच्चे पढ़ते हैं नॉन मैडिकल का कोर्स लै देते नाल कंप्यूटर सब्जेक्ट लै देते हैं, हुण फिजिक कैमिस्ट्री मैथ नंबर घट के कंप्यूटर चो बच्चों के प्रैक्टिकल होंगे क्योंकि नंबर बहुत ज़्यादा वधिया आ जाते हैं, तो उत्थे अंबैसियां नूं नहीं पता भी किहड़ा प्रैक्टिकल जां किहड़ा थ्योरी है, उन्होंने पता भी नंबर हूँ वो बच्चा अगर कंप्यूटर का कोर्स लैके जाता है तो नैचुरली गल है वह सक्सैस रेट बढ़ जाएगा, कह देगा जी मैंने प्लस टू च कंप्यूटर दिता है कंप्यूटर मेरे नंबर बहुत वधिया मेरा ये अच्छा इंटरस्ट भी है कहते मैं करना चाहता लॉजिक बन गया। हूँ उही बच्चे ने कोई इंजीनियरिंग का कोर्स लै लिया ऐसा कोर्स लै लिया
ਹੈ ਜਿਹਦੇ ਵਿੱਚ ਪਲੱਸ ਟੂ ਦੇ ਵਿੱਚ ਮੈਥ ਵਿੱਚ ਨੰਬਰ ਬਹੁਤ ਘੱਟ ਨੇ ਹੁਣ ਵੀਜ਼ਾ ਆਫਿਸ ਨੂੰ ਪਤਾ ਵੀ ਜਿਹੜਾ ਅੱਗੇ ਜਿਹੜਾ ਹੈਗਾ ਪੜ੍ਹਾਈ ਲੈ ਰਿਹਾ ਬੱਚਾ ਉਹਦੇ ਵਿੱਚ ਮੈਥ ਦੀ ਰਿਕੁਆਇਰਮੈਂਟ ਹੈਗੀ ਹੈ ਨੰਬਰ ਘੱਟ ਨੇ ਉਹ ਵੀਜ਼ਾ ਨਹੀਂ ਆਏਗਾ ਹੁਣ ਕਈ ਵਾਰੀ ਬੱਚਿਆਂ ਦੇ ਪਰਸੈਂਟੇਜ ਓਵਰਆਲ ਘੱਟ ਹੁੰਦੇ ਨੇ ਉਹ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈ ਦਿੰਦੇ ਨੇ ਵੀ ਪ੍ਰਾਈਵੇਟ ਯੂਨੀਵਰਸਿਟੀਆਂ ਤਾਂ ਹਰ ਕਿਸੇ ਨੂੰ ਐਡਮਿਸ਼ਨ ਦੇ ਦਿੰਦੀਆਂ ਕੋਈ ਇੱਦਾਂ ਮੈਟਰ ਨਹੀਂ ਬੈਂਡ ਵੀ ਨਹੀਂ ਕੋਈ ਜ਼ਿਆਦਾ ਚੱਕਰ ਹੈਗੀ ਹੈ 2-5 ਨੂੰ ਵੀ ਐਡਮਿਸ਼ਨ ਦੇ ਦਿੰਦੇ ਆ ਹੁਣ ਵੀਜ਼ਾ ਆਫਿਸਰ ਨੂੰ ਪਤਾ ਹੈ ਵੀ ਇੱਕ ਬੱਚਾ ਜਿਹਦੇ ਨੰਬਰ ਪਹਿਲਾਂ ਹੀ ਘੱਟ ਨੇ ਬੈਂਡ ਵੀ ਘੱਟ ਨੇ ਉਹ ਕਿੱਥੋਂ ਡਿਗਰੀ ਕਰ ਦੇਗਾ ਉੱਥੋਂ ਦੀ ਵੀ ਬੈਚਲਰ ਡਿਗਰੀ ਹੁੰਦੀ ਹੈ ਜੀ ਉਹ ਕੋਈ ਆਸਾਨ ਕੰਮ ਨਹੀਂ ਹੈਗਾ ਅਤੇ ਡਿਪਲੋਮਾ ਆਸਾਨ ਹੁੰਦਾ ਐਸਾ ਬੱਚਾ ਅਗਰ ਡਿਪਲੋਮਾ 'ਚ ਅਪਲਾਈ ਕਰੇ ਤਾਂ ਉਹਦਾ ਵੀਜ਼ਾ ਸਕਸੈਸ ਹੈ ਆਪਣੇ ਆਪ ਹੀ ਵੱਜੇਗਾ ਉਹ ਕਹਿ ਸਕਦਾ ਦੇਖੋ ਜੀ ਮੇਰੇ ਨੰਬਰ ਪਹਿਲਾਂ ਹੀ ਘੱਟ ਸੀਗੇ ਕਿਉਂਕਿ ਨੰਬਰ ਤਾਂ ਹਿਡਨ ਨਹੀਂ ਹੈਗੇ ਉਹ ਤਾਂ ਸਾਹਮਣੇ ਦੇਖੇ ਹੋਏ ਨੇ ਉਹਨੂੰ ਨੈਗੇਟਿਵ ਚੀਜ਼ ਨੂੰ ਪੋਜ਼ਿਟਿਵ ਕਰੇ ਵੀ ਮੇਰੇ ਨੰਬਰ ਘੱਟ ਸੀ ਲੇਕਿਨ ਮੇਰੇ ਇਹ ਸਬਜੈਕਟ 'ਚ ਨੰਬਰ ਵਧੀਆ ਸੀ ਇਹਦੇ ਅਕੋਰਡਿੰਗਲੀ ਮੈਂ ਡਿਪਲੋਮਾ ਲੈ ਰਿਹਾ ਕਿਉਂਕਿ ਮੈਨੂੰ ਪਤਾ ਮੈਂ ਪਾਸ ਕਰ ਜੂੰਗਾ ਆਰਾਮ ਨਾਲ ਮੈਨੂੰ ਪੜ੍ਹਾਈ 'ਚ ਦਿੱਕਤ ਨਹੀਂ ਆਏਗੀ ਅਤੇ ਜਦ ਆਪਦੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਐਕਸਪਲੇਨ ਕਰੇ ਉਹਨੂੰ ਵੀਜ਼ਾ ਗ੍ਰਾਂਟ ਕੀਤਾ ਜਾਏਗਾ ਅਤੇ ਇਸ ਤੋਂ ਇਲਾਵਾ ਜਿਹੜੀ ਕੋਰਸ ਪ੍ਰੋਗਰੈਸ਼ਨ ਦੀ ਗੱਲ ਆਪਾਂ ਕੀਤੀ ਵੀ ਅਗਰ ਤੁਸੀਂ ਡਿਪਲੋਮੇ 'ਚ ਜਾਣਾ ਚਾਹੁੰਦੇ ਹੋ ਤਾਂ ਹੀ ਜਾਓ ਜੇ ਤੁਸੀਂ ਪਲੱਸ ਟੂ ਕੀਤੀ ਹੈ ਅਗਰ ਪਲੱਸ ਟੂ ਤੋਂ ਬਾਅਦ ਡਿਪਲੋਮਾ ਲੈ ਜਾਓ ਅਗਰ ਇੰਡੀਆ 'ਚ ਡਿਪਲੋਮਾ ਕੀਤਾ ਤਾਂ ਕੋਈ ਐਡਵਾਂਸ ਡਿਪਲੋਮਾ ਲੈ ਕੇ ਜਾਓ ਤੁਸੀਂ ਅਗਰ ਜਾਂ ਫਿਰ ਬੈਚਲਰ ਡਿਗਰੀ ਲੈ ਕੇ ਜਾਓ ਬੈਚਲਰ ਡਿਗਰੀ ਵਾਲੇ ਅੱਗੇ ਪੀ ਜੀ ਡਿਪਲੋਮਾ ਪੀ ਜੀ ਸਰਟੀਫਿਕੇਟ ਜਾਂ ਮਾਸਟਰ ਅਪਲਾਈ ਕਰਨ ਅਗਰ ਇਹ ਤੁਸੀਂ ਫਲੋ ਬਣਾਓਗੇ ਵੀ ਜੋ ਤੁਸੀਂ ਇੰਡੀਆ 'ਚ ਵੀ ਆਪਾਂ ਅਗਰ ਬੱਚਾ ਵੀ ਬੀ ਕੌਮ ਕਰਨ ਤੋਂ ਬਾਅਦ ਐਮ ਕੌਮ ਹੀ ਕਰੇਗਾ ਜਾਂ ਐਮ ਬੀ ਏ ਕਰੇਗਾ ਬੀ ਕੌਮ ਕਰਨ ਤੋਂ ਬਾਅਦ ਕੋਈ ਡਿਪਲੋਮਾ ਆਫ ਅਕਾਊਂਟ ਨਹੀਂ ਕਰੇਗਾ ਬੱਚਾ ਕੋਈ ਵੀ ਇਸ ਕਰਕੇ ਉਹ ਪ੍ਰੋਗਰੈਸ਼ਨ ਅਗਰ ਬਣਾ ਕੇ ਚੱਲਦੇ ਹੋ ਤਾਂ ਵੀਜ਼ਾ ਆਫਿਸਰ ਨੂੰ ਇੱਕ ਲੌਜਿਕ ਸਮਝ ਆਉਂਦਾ ਵੀ ਇਹ ਪੜ੍ਹਾਈ ਕੀਤੀ ਸੀ ਜੀ ਫਰਦਰ ਪੜ੍ਹਾਈ ਵਾਸਤੇ ਜਾਣਾ ਫਿਰ ਐਸ ਓ ਪੀ ਦਾ ਬਹੁਤ ਵੱਡਾ ਮਾਮਲਾ ਆ ਜਾਂਦਾ ਐਸ ਓ ਪੀ ਨਹੀਂ ਲਿਖਦੀਆਂ ਕੰਪਨੀਆਂ ਨਹੀਂ ਬੱਚੇ ਲਿਖਦੇ ਹੈਗੇ ਜਾਂ ਨਹੀਂ ਅਟੈਚ ਕੀਤੇ ਜਾਂਦੇ ਇਹ ਕਿਹਾ ਜਾਂਦਾ ਵੀ ਲੋੜ ਨਹੀਂ ਜੀ ਅਤੇ ਵੀ ਵਧੀਆ ਵਧੀਆ ਬੈਂਡ ਵਾਲੇ ਬੱਚੇ 6 ਬੈਂਡ 6.5 7 ਬੈਂਡ ਵਾਲੇ ਵੀ ਬੱਚੇ ਰਿਜੈਕਟ ਹੋ ਜਾਂਦੇ ਨੇ ਸਿਰਫ ਲਾਈਕ ਕਵਰਿੰਗ ਲੈਟਰ 'ਤੇ ਐਸ ਓ ਪੀ ਨਾ ਲੱਗਣ ਦੇ ਕਾਰਨ ਐਸ ਓ ਪੀ ਦੇਖੋ ਤੁਹਾਡੇ ਕੇਸ ਦੀ ਜਾਨ ਹੈ ਉਹ ਇੱਕ ਸਮਰੀ ਹੈ ਤੁਹਾਡੀ ਵੀ ਤੁਸੀਂ ਕੀ ਪੜ੍ਹਾਈ ਕੀਤੀ ਹੈ ਤੁਹਾਡੀ ਫੈਮਲੀ ਬੈਕਗਰਾਊਂਡ ਕੀ ਹੈ ਤੁਹਾਡੇ ਫਾਈਨੈਂਸ਼ੀਅਲ ਬੈਕਗਰਾਊਂਡ ਕੀ ਹੈ ਤੁਹਾਡੇ ਫੈਮਲੀ 'ਚ ਹੋਰ ਕੌਣ ਕੌਣ ਹੈਗੇ ਨੇ ਤੁਹਾਡੀਆਂ ਫੈਮਲੀ ਦੀਆਂ ਤਰਫ ਕੀ ਤੁਹਾਡੇ ਕਰਤੱਵ ਬਣਦੇ ਨੇ ਵੀ ਕੀ ਡਿਊਟੀਜ਼ ਬਣਦੀਆਂ ਫਿਰ ਪੜ੍ਹਾਈ ਇੰਡੀਆ 'ਚ ਕੀ ਪੜ੍ਹਾਈ ਕੀਤੀ ਹੈ ਤੁਹਾਡਾ ਵਰਕ ਐਕਸਪੀਰੀਅੰਸ ਕੀ ਹੈ ਉਹਦੇ 'ਚ ਕੀ ਕੁਛ ਤੁਸੀਂ ਕਰਦੇ ਜੀ ਫਿਰ ਕੈਨੇਡਾ 'ਚ ਕਿਉਂ ਪੜ੍ਹਨਾ ਕੈਨੇਡਾ ਪੜ੍ਹ ਕੇ ਫਾਇਦਾ ਕੀ ਹੈ ਕੈਨੇਡਾ ਦੇ ਵਿੱਚ ਕਿਹੜੇ ਕੋਰਸ ਤੁਸੀਂ ਦਿੱਤਾ ਉਹਦੇ 'ਚ ਕੀ ਸਬਜੈਕਟ ਪੜ੍ਹਾਏ ਜਾਣਗੇ ਅਤੇ ਫਿਰ ਕਿਹੜੇ ਕਿਹੜੇ ਹੋਰ ਤੁਸੀਂ ਕਾਲਜ 'ਚ ਰਿਸਰਚ ਕੀਤੇ ਨੇ ਕੈਨੇਡਾ ਦੇ ਵਿੱਚ ਹੀ ਫਿਰ ਇਹ ਕਰਨ ਤੋਂ ਬਾਅਦ ਤੁਸੀਂ ਕੀ ਕਰੋਗੇ ਇੰਡੀਆ ਆ ਕੇ ਕਿਹੜੀਆਂ ਜੋਬਸ ਤੁਹਾਨੂੰ ਮਿਲਣਗੀਆਂ ਇਹ ਸਾਰੀਆਂ ਚੀਜ਼ਾਂ ਜਦ ਬੱਚਾ ਲਿਖਦਾ ਹੈ ਤਾਂ ਵੀਜ਼ਾ ਅਫਸਰ ਦੇ ਦਿਮਾਗ 'ਚ ਇੱਕ ਕਲੀਅਰ ਪਿਕਚਰ ਬਣਦੀ ਹੈ ਵੀ ਬੱਚਾ ਇਨਫੋਰਮਡ ਹੈ ਉਹਨੇ ਪੂਰੀ ਰਿਸਰਚ ਕੀਤੀ ਹੋਈ ਉਹਨੂੰ ਪਤਾ ਉਹ ਕੀ ਕਰਨ ਜਾ ਰਿਹਾ ਵੀ ਉੱਥੇ ਇਹ ਨਹੀਂ ਹੈਗਾ ਵੀ ਬਸ ਵੀ ਕਾਲਜ 'ਚ ਪਹੁੰਚ ਗਿਆ ਤਾਂ ਇਹਨੂੰ ਉਹ ਨਹੀਂ ਪਤਾ ਵੀ ਕਾਲਜ ਦਾ ਨਾਮ ਕੀ ਸੀ ਮੇਰਾ ਕੋਰਸ ਕੀ ਸੀ ਅਤੇ ਉਹਦੇ 'ਚ ਪੜ੍ਹਾਇਆ ਕੀ ਜਾਏਗਾ ਵੀ ਉਹਨੂੰ ਕੁਛ ਨੌਲੇਜ ਤਾਂ ਹੈ ਅਤੇ ਹਰ ਵੀਜ਼ਾ ਅਫਸਰ ਦੇਖਣ ਦਾ ਉਹਨੂੰ ਫਾਈਲ ਦੇਖ ਕੇ ਚੈੱਕ ਕਰਨ ਦਾ ਇਹੀ ਮਤਲਬ ਹੁੰਦਾ ਵੀ ਬੱਚਾ ਜੈਨੂਨ ਹੈ ਕਿ ਨਹੀਂ ਹੈ ਜੈਨੂਨਨੈਸ ਆਪਾਂ ਆਪਣੀ ਐਸ ਓ ਪੀ ਦੇ ਨਾਲ ਸ਼ੋਅ ਕਰਨੀ ਹੁੰਦੀ ਹੈ ਵੀ ਅਸੀਂ ਜੈਨੂਨ ਸਟੂਡੈਂਟ ਹੈ ਅਸੀਂ ਸਾਰੀ ਰਿਸਰਚ ਕਰਕੇ ਅਸੀਂ ਅਪਲਾਈ ਕਰ ਰਹੇ ਹਾਂ ਅਸੀਂ ਹਵਾ 'ਚ ਨਹੀਂ ਅਪਲਾਈ ਕਰ ਰਹੇ ਅਤੇ ਬਾਕੀ ਜੈਨੂਨ ਦੀ ਮੈਂ ਉੱਥੇ ਪੜ੍ਹ ਕੇ ਵਾਪਸ ਆ ਕੇ ਅਤੇ ਆਪਣੇ ਇੰਡੀਆ 'ਚ ਆਪਦਾ ਵਧੀਆ ਫਿਊਚਰ ਬਣਾਉਣਾ ਚਾਹੁੰਦਾ ਇਹ ਸਾਰੀਆਂ ਚੀਜ਼ਾਂ ਧਿਆਨ ਦੇਣ ਪਲੱਸ ਫਾਈਨੈਂਸ਼ੀਅਲਸ ਨੂੰ ਲੈ ਕੇ ਵੀ ਆਮ ਤੌਰ 'ਤੇ ਕਿਹਾ ਜਾਂਦਾ ਫਾਈਨੈਂਸ਼ੀਅਲ ਦੀ ਲੋੜ ਨਹੀਂ ਹੈਗੀ ਹੁਣ ਮੈਂ ਤੁਹਾਨੂੰ ਇੱਕ ਕੁਸ਼ਚਨ ਪੁੱਛਦਾ ਜੀ ਬੱਚਾ 2 ਸਾਲ ਦੇ ਕੋਰਸ ਦੇ ਵਿੱਚ ਗਿਆ 1 ਸਾਲ ਦੀ ਉਹਨੇ ਫੀਸ ਭਰਤੀ 1 ਸਾਲ ਦੇ ਲਿਵਿੰਗ ਐਕਸਪੈਂਸਿਸ ਨਾ ਲੈ ਗਿਆ ਅਗਲੇ ਸਾਲ ਦਾ ਉਹਨੂੰ ਪਲਾਨ ਦੱਸਣਾ ਜ਼ਰੂਰੀ ਹੈ ਵੀ ਮੇਰੀ ਫਾਈਨੈਂਸ਼ੀਅਲੀ ਮੇਰੀ ਫੈਮਿਲੀ ਦੀ ਇਹ ਪੱਕੀ ਇਨਕਮ ਹੈਗੀ ਹੈ ਪਲੱਸ ਇਸ ਤੋਂ ਇਲਾਵਾ ਹੋਰ ਮੈਨੂੰ ਰੈਂਟ ਆਉਂਦੇ ਨੇ ਹੋਰ ਸੋਰਸਿਸ ਹੈਗੇ ਨੇ ਸਾਡੇ ਵੀ ਜਿਹਦੇ ਨਾਲ ਸਾਡਾ ਹੋਰ ਪੈਸਾ ਇਕੱਠਾ ਹੋ ਸਕਦਾ ਜਾਂ ਫਿਰ ਹੁੰਦਾ ਅਤੇ ਅਸੀਂ ਅਗਲੇ ਸਾਲ ਦੀ ਫੀਸ ਵੀ ਮੈਨੂੰ ਮੇਰੇ ਪੇਰੈਂਟਸ ਭੇਜ ਦੇਣਗੇ ਮੈਨੂੰ ਇੱਕ ਕੋਈ ਪਲਾਨ ਬਣਾ ਕੇ ਦਿਖਾਉਣਾ ਜ਼ਰੂਰੀ ਹੈਗਾ ਅਤੇ ਨਹੀਂ ਤਾਂ ਫੰਡ ਵੀ ਦਿਖਾ ਸਕਦਾ ਬੱਚਾ ਨਵੇਂ ਪੁਰਾਣੇ ਫੰਡ ਨਾਲ ਅਟੈਚ ਕਰੇ ਇਹਦੇ ਨਾਲ ਇੱਕ ਫਾਈਨੈਂਸ਼ੀਅਲੀ ਸਟਰੋਂਗ ਕੇਸ ਬਣਦਾ ਅਤੇ ਅੱਗੇ ਜਦੋਂ ਬੱਚਾ ਅਪਲਾਈ ਕਰਦਾ ਵੀਜ਼ਾ ਅਫਸਰ ਵੀ ਦੇਖਦਾ ਇਹਦੇ ਕੋਲ ਪੈਸੇ ਦਾ ਫਾਈਨੈਂਸ਼ੀਅਲੀ ਸਿਕਿਓਰ ਹੈਗਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਅਤੇ ਉਹਨੂੰ ਵੀਜ਼ਾ ਦੇ ਦਿੱਤਾ ਜਾਂਦਾ ਵੀ ਇਹ ਚੀਜ਼ਾਂ ਦਾ ਧਿਆਨ ਦੇ ਬੱਚਾ ਕੋਈ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀ ਅਗਰ ਉਹਨੂੰ ਬਸ ਮੋਟੀ ਮੋਟੀ ਗੱਲ ਹੈ ਵੀ ਕੰਸਲਟੈਂਟ ਉਹਨੂੰ ਸਹੀ ਟੱਕਰ ਗਿਆ ਤਾਂ ਤੁਹਾਡਾ ਵੀਜ਼ਾ ਸਿਰੇ ਚੜਾਈ ਦੇਗਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜੇ ਮਾੜਾ ਟੱਕਰ ਗਿਆ ਤਾਂ ਚੰਗੇ ਤੋਂ ਚੰਗੇ ਕੇਸ ਤੋਂ ਵੀ ਉਹਨੂੰ ਦੀ ਐਂਡ ਕਰਾ ਕੇ ਛੱਡੇਗਾ ਜੀ ਬਿਲਕੁਲ ਸਰ ਜੇ ਅਸੀਂ ਗੱਲ ਕਰੀਏ ਰਿਫਿਊਜ਼ਲਸ ਦੀ ਕਈ ਬੱਚੇ ਹੁੰਦੇ 1 ਵਾਰ ਅਪਲਾਈ ਕੀਤਾ 2-3-4 ਬੜੀ ਵਾਰ ਰਿਫਿਊਜ਼ਲਸ ਕਰ ਦਿੰਦੇ ਪਰ ਜਾਣਾ ਉਹਨਾਂ ਨੇ ਕੈਨੇਡਾ ਹੀ ਹੁੰਦਾ ਕੀ ਉਹ ਰੀਅਪਲਾਈ ਕਰ ਸਕਦੇ ਨੇ ਔਰ ਕਿਵੇਂ ਦੇਖੋ ਕੈਨੇਡਾ ਦੇ ਵਿੱਚ ਇਹੀ ਖਾਸੀਅਤ ਬਹੁਤ ਵਧੀਆ ਹੈਗੀ ਹੈ ਵੀ ਅਨਟੇਨ ਅਨਲੈਸ ਤੁਹਾਡਾ ਬੈਨ ਨਾ ਲੱਗਿਆ ਹੋਵੇ ਅਤੇ ਤੁਸੀਂ ਬੇਸ਼ੱਕ 10 ਵਾਰੀ ਕਰ ਦਿਓ ਜਾਂ 20 ਵਾਰੀ ਅਪਲਾਈ ਕਰ ਦਿਓ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਅਤੇ ਅੰਬੈਸੀ ਵੀ ਅਲਾਓ ਕਰਦੀ ਹੈ ਤੁਹਾਨੂੰ ਕਾਲਜਿਜ ਯੂਨੀਵਰਸਿਟੀਜ਼ ਵੀ ਐਡਮਿਸ਼ਨ ਆਰਾਮ ਨਾਲ ਦੇ ਦਿੰਦੇ ਨੇ ਅਪਲਾਈ ਕਰਨ ਵਾਸਤੇ ਦੇਖੋ ਸਭ ਤੋਂ ਪਹਿਲਾਂ ਜਦ ਅਗਰ ਤੁਹਾਡਾ ਰਿਫਿਊਜ਼ ਹੋ ਜਾਇਆ ਤਾਂ ਮੇਰਾ ਤਰੀਕਾ ਕੀ ਹੈ ਕੰਮ ਕਰਨ ਦਾ ਮੇਰਾ ਇਹ ਹੈ ਵੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੇਪਸ ਜਿਹੜੇ ਹੈਗੇ ਨੇ
ਹੈ ਵੀ ਤੁਸੀਂ ਜਾਇਆ ਕੀ ਸੀ ਫਾਈਲ 'ਚ, ਕਿਉਂਕਿ ਜ਼ਿਆਦਾਤਰ ਕੰਸਲਟੈਂਟ ਦੱਸਦੇ ਨੇ ਕੀ ਜਾਇਆ ਕੀ ਨਹੀਂ, ਕੀ ਗੈਪ ਲੱਗਿਆ, ਬੱਚਿਆਂ ਨੂੰ ਕੁਛ ਨਹੀਂ ਪਤਾ ਹੁੰਦਾ ਸਾਡੇ ਕੋਲ ਵੀ 80% ਬੱਚੇ ਐਸੇ ਆਉਂਦੇ ਨੇ ਰਿਜੈਕਟ ਕਰਾ ਕੇ ਜਿਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਫਾਈਲ 'ਚ ਲੱਗਿਆ ਕੀ ਸੀਗਾ। ਅਸੀਂ ਪਹਿਲਾਂ ਤਾਂ ਉਹ ਫਾਈਲ ਕੱਢਦੇ ਹਾਂ, ਏ ਟੂ ਜੈਡ ਡਿਟੇਲਡ ਫਾਈਲ ਕਢਾਉਂਦੇ ਹਾਂ, ਉਹਦੇ ਵਿੱਚ ਦੇਖਦੇ ਹਾਂ ਵੀ ਕਮੀਆਂ ਕਿੱਥੇ ਸੀਗੀਆਂ, ਫਿਰ ਉਹ ਕਮੀਆਂ ਨੂੰ ਕਵਰਿੰਗ ਲੈਟਰ 'ਚ ਅਤੇ ਸਟੇਟਮੈਂਟ ਆਫ ਪਰਪਸ 'ਚ ਲਿਖ ਕੇ ਵੀ ਮੈਂ ਪਹਿਲਾਂ ਅਪਲਾਈ ਕੀਤਾ ਸੀ, ਮੈਨੂੰ ਇਹ ਕਮੀਆਂ ਕੱਢੀਆਂ, ਦੂਜੀ ਵਾਰੀ ਅਪਲਾਈ ਕੀਤਾ ਇਹ, ਤੀਜੀ ਵਾਰੀ ਇਹ, ਹੁਣ ਮੈਂ ਸਾਰੀਆਂ ਚੀਜ਼ਾਂ ਨੂੰ ਐਡਰੈਸ ਕਰ ਰਿਹਾ ਵੀ ਜੋ ਵੀ ਤੁਹਾਨੂੰ ਮੇਰੇ 'ਚ ਕਮੀਆਂ ਦਿਖੀਆਂ ਕੇਸ 'ਚ ਮੈਂ ਉਹਨੂੰ ਸਾਰੇ ਐਡਰੈਸ ਕਰਕੇ ਅਤੇ ਨਵੇਂ ਤਰੀਕੇ ਦੇ ਨਾਲ ਨਵੇਂ ਕੋਰਸ ਲੈ ਕੇ ਜੋ ਕੋਰਸ ਦੇ ਵਿੱਚ ਉਹਨਾਂ ਨੇ ਕਮੀ ਕੱਢੀ ਹੈ ਤਾਂ ਕੋਰਸ ਚੇਂਜ ਕੀਤਾ ਜਾਏ, ਬੈਂਡ ਅਗਰ 'ਚ ਕਮੀ ਕੱਢੀ ਹੈ ਤਾਂ ਬੈਂਡ ਇੰਪਰੂਵ ਕੀਤੇ ਜਾਣ, ਗੈਪ ਅਗਰ ਕੁਛ ਉਹਨਾਂ ਨੇ ਕਮੀ ਕੀਤੀ ਉਹਦੀ ਐਕਸਪਲੇਨੇਸ਼ਨ ਲਗਾਈ ਜਾਏ, ਸਾਰਾ ਕੁਛ ਪ੍ਰੋਪਰਲੀ ਅਪਲਾਈ ਤਰੀਕੇ ਨਾਲ ਪੇਸ਼ ਕਰਕੇ ਅਪਲਾਈ ਕਰਦੇ ਹਾਂ ਅਸੀਂ ਅਤੇ ਉਹਦੇ ਨਾਲ ਵੀਜ਼ਾ ਸਕਸੈਸਡ ਲੈ ਦਿੰਦੇ ਹਾਂ ਵੀ ਸਾਡੇ ਕੋਲ ਬੱਚੇ ਚਾਰ ਚਾਰ ਪੰਜ ਪੰਜ ਵਾਰੀ ਕੈਨੇਡਾ ਤੋਂ ਰਿਜੈਕਟ ਕਰਾ ਕੇ ਵੀ ਸਾਡੇ ਤੇ ਥਰੂ ਵੀਜ਼ਾ ਲੈ ਚੁੱਕੇ ਨੇ। ਲੇਕਿਨ ਦੇਖੋ ਬਿਨਾਂ ਬਿਮਾਰੀ ਜਾਣੇ ਇਲਾਜ ਨਹੀਂ ਹੋ ਸਕਦਾ। ਕੰਸਲਟੈਂਟ ਤੁਹਾਡੇ ਨੂੰ ਕਹਿੰਦਾ ਹਾਂ ਮੈਂ ਲਾ ਦੂੰਗਾ ਜੀ ਫਾਈਲ ਲਿਆਓ ਜੀ, ਵੀ ਬਿਨਾਂ ਤੁਸੀਂ ਬਿਮਾਰੀ ਜਾਂਚੇ ਕਿਵੇਂ ਦਵਾਈ ਦੇ ਸਕਦੇ ਹੋ, ਕਿਸੇ ਨਹੀਂ ਦੇ ਸਕਦੇ ਹੈਗੇ ਵੀ ਸਾਡੀ ਕੰਪਨੀ ਕੀ ਕਰਦੀ ਹੈ, ਪਹਿਲਾਂ ਤੁਹਾਡੀ ਬਿਮਾਰੀ ਕੱਢ ਦੀ, ਉਹ ਬਿਮਾਰੀ ਹੈ ਕਿ ਤੁਹਾਡੇ ਕੇਸ 'ਚ, ਉਸ ਤੋਂ ਬਾਅਦ ਉਹਦਾ ਸੋਲਿਊਸ਼ਨ ਕੱਢ ਕੇ ਤੁਹਾਨੂੰ ਇਲਾਜ ਦਿੰਦੀ ਹੈ ਅਤੇ ਉਹ ਇਲਾਜ ਹੋ ਵੀ ਜਾਂਦਾ ਜਾਂ ਸਾਨੂੰ ਬਿਮਾਰੀ ਦਾ ਪਤਾ ਤਾਂ ਇਲਾਜ ਵੀ ਦੇ ਦਾਂਗੇ ਅਸੀਂ ਉਸਨੂੰ। ਜੀ ਬਿਲਕੁਲ ਸਰ, ਜੇ ਗੱਲ ਕਰੀਏ ਫੀਸ ਆਫਟਰ ਵੀਜ਼ਾ ਦੀ, ਕੈਨੇਡਾ ਵਿੱਚ ਪੋਸੀਬਲ ਹੈ? ਬਿਲਕੁਲ 100% ਪੋਸੀਬਲ ਹੈ ਜੀ, ਫੀਸ ਆਫਟਰ ਵੀਜ਼ਾ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ, ਟੋਰੋਂਟੋ ਵੈਨਕੂਵਰ ਵੀ ਦੇ ਰਹੇ ਹਾਂ, ਮੌਂਟਰੀਜ਼ ਵੀ ਫੀਸ ਆਫਟਰ ਵੀਜ਼ਾ ਦੇ ਰਹੇ ਹਾਂ। ਬਟ ਅਗਰ ਆਪਾਂ ਬਹੁਤ ਵਧੀਆ ਇੱਕ ਪ੍ਰੋਜੈਕਟ ਦੀ ਗੱਲ ਕਰੀਏ ਅਤੇ ਇੱਕ ਆਪਸ਼ਨ ਦੀ ਗੱਲ ਕਰੀਏ ਵੀ ਮੌਂਟਰੀਜ਼ 'ਚ ਸਾਡੇ ਕੋਲ ਫੀਸ ਆਫਟਰ ਵੀਜ਼ਾ ਹੈਗਾ ਜਿਹਦੇ ਵਿੱਚ 2 ਸਾਲ ਦੀ ਪੜ੍ਹਾਈ ਤੋਂ ਬਾਅਦ ਬੱਚੇ ਨੂੰ 3 ਸਾਲ ਦਾ ਵਰਕ ਪਰਮਿਟ ਮਿਲੇਗਾ ਅਤੇ ਇਹਦੇ ਵਿੱਚ ਬੱਚੇ ਨੂੰ ਨਾ ਕੋਈ ਚੇਂਜ ਕਰਨ ਦੀ ਲੋੜ ਹੈ, ਨਾ ਕੋਈ ਐਂਟੀਸਪੇਸ਼ਨ ਕਰਨ ਦੀ ਲੋੜ ਹੈ ਵੀ ਇੱਕ ਸਾਲ ਤੁਸੀਂ ਇੱਥੇ ਪਹਿਲੇ ਟੋਰੋਂਟੋ ਪੜ੍ਹ ਲਓ ਜੀ, ਉਸ ਤੋਂ ਬਾਅਦ ਤੁਸੀਂ ਮੌਂਟਰੀਜ਼ ਚਲੇ ਜਾਓਗੇ ਜਾਂ ਕਿਤੇ ਹੋਰ ਚਲ ਜਾਓਗੇ, ਐਸਾ ਕੁਛ ਨਹੀਂ ਹੈਗਾ। ਤੁਸੀਂ ਸਿੱਧਾ ਜਾਓ, 1 ਸਾਲ ਦੀ ਫੀਸ ਉੱਥੇ ਇੱਥੋਂ ਭਰੀ ਹੋਏਗੀ, ਅਗਲੇ ਸਾਲ ਦੀ ਫੀਸ 4.5 ਲੱਖ ਰੁਪਏ ਦੇ ਆਸਪਾਸ, ਕਿਉਂਕਿ ਅਗਲੇ ਸਾਲ ਦੀ ਘੱਟ ਹੁੰਦੀ ਹੈ ਫੀਸ, 4.5 ਲੱਖ ਰੁਪਇਆ ਬਣੇਗੀ, ਉਹ 5.5 ਤੁਸੀਂ ਨਾਲ ਲੈ ਕੇ ਜਾ ਹੀ ਰਹੇ ਹੋ, ਇਸ ਕਰਕੇ ਘਰ 'ਤੇ ਤੁਸੀਂ ਬੋਝ ਨਹੀਂ ਬਣਦੇ, ਘਰੋਂ ਪੈਸੇ ਮੰਗਾਉਣ ਦੀ ਲੋੜ ਨਹੀਂ ਹੈਗੀ। ਪਲੱਸ 2 ਸਾਲ ਦੀ ਪੜ੍ਹਾਈ ਤੋਂ ਬਾਅਦ ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਮਿਲਦਾ ਅਤੇ ਇਸ ਟਾਈਮ ਸਾਡੇ ਕੋਲ ਮਾਰਚ ਇਨਟੇਕ ਅਵੇਲੇਬਲ ਹੈਗਾ ਜੀ ਮੌਂਟਰੀਅਲ 'ਚ ਫੀਸ ਆਫਟਰ ਵੀਜ਼ਾ ਦੇ ਵਿੱਚ, ਫਿਰ ਸਾਡੇ ਕੋਲ ਮਈ ਇਨਟੇਕ ਅਵੇਲੇਬਲ ਹੈਗਾ ਅਗਲਾ, ਅਤੇ ਇਹ ਦੋਨਾਂ ਵਿੱਚ ਬੱਚਾ ਅਪਲਾਈ ਕਰ ਸਕਦੇ ਨੇ। ਰਿਕੁਆਇਰਮੈਂਟ ਰਹੇਗੀ ਜੀ 6 ਬੈਂਡ ਓਵਰਆਲ ਹੋਣੇ ਚਾਹੀਦੇ ਨੇ, 1 'ਚ 5.5 ਅਸੈਪਟੇਬਲ ਹੈਗੇ ਨੇ, ਤੁਸੀਂ ਜੇ ਪਲੱਸ 2 ਕੀਤੀ ਹੈ, ਡਿਪਲੋਮਾ, ਗ੍ਰੈਜੂਏਸ਼ਨ, ਮਾਸਟਰ ਜੋ ਵੀ ਕੀਤਾ ਹੋਇਆ ਸਭ ਅਸੈਪਟੇਬਲ ਹੈ। ਮਨੀਸ਼ ਜੀ, ਤੁਸੀਂ ਸਾਡੇ ਸ਼ੋਅ ਵਿੱਚ ਆਏ, ਸਾਡੇ ਦਰਸ਼ਕਾਂ ਦੇ ਰੂਬਰੂ ਹੋਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਜੀ।